Hello dear students, how are you? I hope you all will be fine. So today the next topic, the next model we are going to discuss is may and might. So we will discuss it one by one. So first of all, I would like to let you know something about may, what may is and what is the use of may. So सब तो पहला ਆਪਾਂ ਗੱਲ ਕਰਾਂਗੇ may ਦੀ ਕਿ may ਕੀ ਹੈ, ਉਸ ਤੋਂ ਬਾਅਦ ਆਪਾਂ might ਬਾਰੇ ਗੱਲ ਕਰਾਂਗੇ। may ਦੀ ਵਰਤੋਂ ਕਿੱਥੇ ਹੁੰਦੀ ਹੈ? may ਦਾ ਮਤਲਬ ਵੀ ਵੈਸੇ ਸਕਦਾ ਹੈ ਹੀ ਹੈ। may means ਵੀ ਸਕਦਾ ਹੀ ਹੈ, ਕੋਈ ਐਬਿਲਿਟੀ ਕੰਮ ਕਰਨ ਦੀ। ਪਰ ਜਿਵੇਂ ਕੈਨ ਦੀ ਵਰਤੋਂ ਆਪਾਂ ਕਰਦੇ ਹਾਂ, ਪਰ ਕੈਨ ਤੋਂ ਥੋੜਾ ਜਿਹਾ ਵੱਖਰੇ ਤੌਰ ਤੇ ਜਿਹੜੀ ਇਸ ਦੀ ਵਰਤੋਂ ਉਹ ਹੁੰਦੀ ਹੈ। ਸੋ ਜਿੱਥੇ ਆਪਾਂ ਕੈਨ ਵਰਤਣਾ ਹੈ ਉੱਥੇ ਆਪਾਂ may ਨੂੰ ਨਹੀਂ ਵਰਤ ਸਕਦੇ, ਕਿਉਂਕਿ ਜਿਹੜੀ may ਦੇ ਵਿੱਚ ਆਪਣੀ ਗੱਲ ਕਹਿਣ ਦੀ ਜਿਹੜੀ ਹੈ ਤਰੀਕਾ ਹੈ ਉਹ ਥੋੜਾ ਵੱਖਰਾ ਹੈ ਕੈਨ ਦੇ ਨਾਲੋਂ। ਸੋ ਜਿਵੇਂ ਸਭ ਤੋਂ ਪਹਿਲਾਂ ਆਪਾਂ may ਦੀ ਵਰਤੋਂ ਦੀ ਆਪਾਂ ਗੱਲ ਕਰੀਏ ਤਾਂ ਆਪਾਂ ਜਿੱਥੇ ਪਰਮਿਸ਼ਨ ਦੀ ਗੱਲ ਕਰਨੀ ਹੋਵੇ ਉੱਥੇ ਆਪਾਂ may ਦੀ ਵਰਤੋਂ ਕਰਦੇ ਹਾਂ। ਜਿਸ ਤਰ੍ਹਾਂ ਸਭ ਤੋਂ ਪਹਿਲਾਂ ਕਲਾਸਰੂਮ ਦੀ ਗੱਲ ਕਰ ਲਈਏ ਕਿ ਕੋਈ ਵੀ ਵਿਦਿਆਰਥੀ ਕਲਾਸ ਵਿੱਚ ਆਉਣ ਤੋਂ ਪਹਿਲਾਂ ਆਪਣੇ ਟੀਚਰ ਤੋਂ ਪੁੱਛਦਾ ਹੈ ਕਿ may I come in sir, may I come in ma'am, may I sit ma'am, may I go to washroom ma'am, may I go to drink water ma'am, may I do this work ma'am, may I take my copy ma'am। ਇਹ ਸਾਰਾ ਕੁਝ ਜਿਹੜਾ ਹੈ ਉਹ ਪਰਮਿਸ਼ਨ ਦੇ ਵਾਸਤੇ ਹੁੰਦਾ ਹੈ। ਸੋ ਇਹ ਚੀਜ਼ ਆਪਾਂ ਹਰ ਵਿਦਿਆਰਥੀ ਨੇ, ਹਰ ਸਟੂਡੈਂਟ ਨੇ ਕਲਾਸਰੂਮ ਦੇ ਵਿੱਚ ਇਸ ਦੀ ਵਰਤੋਂ ਬਹੁਤ ਕੀਤੀ ਹੁੰਦੀ ਹੈ। ਸੋ ਪਰਮਿਸ਼ਨ ਵਾਸਤੇ ਆਪਾਂ may ਦੀ ਵਰਤੋਂ ਕਰਦੇ ਹਾਂ। ਜਿਸ ਤਰ੍ਹਾਂ may I come in, may I go now, ਇਥੇ may ਲਿਖਣਾ ਸੀਗਾ, you may go now, you may go now, ਤੁਸੀਂ ਹੁਣ ਜਾ ਸਕਦੇ ਹੋ। ਸੋ ਇੱਥੇ ਆਪਾਂ ਐਜ਼ ਏ ਪਰਮਿਸ਼ਨ ਇਹਨੂੰ ਵਰਤਿਆ। ਇਸ ਤੋਂ ਬਾਅਦ ਪੋਸੀਬਿਲਿਟੀ ਦੀ ਗੱਲ ਕਰਦੇ ਹਾਂ ਆਪਾਂ ਕਿ ਜਿੱਥੇ ਕੋਈ ਚੀਜ਼ ਦੀ ਪੋਸੀਬਿਲਿਟੀ ਹੋਵੇ, ਪੱਕਾ ਨਾ ਹੋਵੇ, ਉੱਥੇ ਵੀ ਆਪਾਂ ਜਿਹੜਾ ਹੈ ਉਹ may ਦੀ ਵਰਤੋਂ ਕਰਦੇ ਹਾਂ। ਜਿਵੇਂ his words may come true, ਕਿ ਉਸਦੇ ਸ਼ਬਦ ਸੱਚੇ ਹੋ ਸਕਦੇ ਨੇ। may ਪੋਸੀਬਿਲਿਟੀ ਹੈ। ਇੰਡੀਆ may win the match, ਭਾਰਤ ਇਹ ਮੈਚ ਜਿੱਤ ਸਕਦਾ ਹੈ। my father may come tomorrow, ਮੇਰੇ ਪਿਤਾ ਜੀ ਕੱਲ੍ਹ ਆ ਸਕਦੇ ਨੇ। ਪੱਕਾ ਨਹੀਂ ਉਹ ਆਉਣਗੇ, ਪਰ ਇੱਥੇ ਪੋਸੀਬਿਲਿਟੀ ਹੈ ਕਿ ਸ਼ਾਇਦ ਉਹ ਆ ਜਾਣ। his plan may succeed, ਉਸ ਦਾ ਪਲਾਨ ਸਫਲ ਹੋ ਸਕਦਾ ਹੈ। ਇਹ may ਦੀ ਵਰਤੋਂ ਆ ਗਈ। ਉਸ ਤੋਂ ਬਾਅਦ ਵਿਸ਼ ਵਾਸਤੇ ਜਾਂ ਪ੍ਰੇਅਰ ਵਾਸਤੇ ਆਪਾਂ ਜਿਹੜੀ ਆ ਉਹ ਇਸ ਦੀ ਵਰਤੋਂ ਕਰਦੇ ਹਾਂ। ਇਹਦੇ ਪਿੱਛੇ ਆਪਾਂ ਸਾਈਨ ਆਫ ਐਕਸਕਲੇਮੇਸ਼ਨ ਦੀ ਵਰਤੋਂ ਕਰਦੇ ਹਾਂ, ਜਿਸ ਨੂੰ ਆਪਾਂ ਐਂ ਕਹਿੰਦੇ ਹਾਂ। ਪੰਜਾਬੀ 'ਚ ਵਿਸਮਕ ਤੇ ਇੰਗਲਿਸ਼ 'ਚ ਆਪਾਂ ਸਾਈਨ ਆਫ ਐਕਸਕਲੇਮੇਸ਼ਨ ਦੀ ਵਰਤੋਂ ਕਹਿੰਦੇ ਹਾਂ। ਉਹ ਆਪਾਂ ਕਰਦੇ ਹਾਂ ਜਿੱਥੇ ਆਪਾਂ ਕਹਿੰਦੇ ਹਾਂ ਕਿ ਰੱਬ ਕਰੇ ਤੇਰੀ ਉਮਰ ਲੰਬੀ ਹੋਵੇ, ਰੱਬ ਕਰੇ ਤੂੰ ਪਾਸ ਹੋ ਜਾਏ, ਪਰਮਾਤਮਾ ਕਰੇ ਤੂੰ ਬਾਹਰ ਚਲਾ ਜਾਏ, ਪਰਮਾਤਮਾ ਕਰੇ ਤੈਨੂੰ ਨੌਕਰੀ ਮਿਲ ਜਾਏ। ਉੱਥੇ ਆਪਾਂ ਜਿਹੜਾ ਹੈ ਉਹ may ਦੀ ਵਰਤੋਂ ਕਰਦੇ ਹਾਂ, ਜਿਵੇਂ ਵਿਸ਼ ਵਾਸਤੇ ਜਾਂ ਪ੍ਰੇਅਰ ਵਾਸਤੇ। ਜਿਸ ਤਰ੍ਹਾਂ may you live long, ਰੱਬ ਕਰੇ ਤੇਰੀ ਉਮਰ ਲੰਮੀ ਹੋਵੇ। may you make progress, ਕਿ ਰੱਬ ਕਰੇ ਤੂੰ ਹੋਰ ਤਰੱਕੀ ਕਰੇ। ਸੋ ਇਹ ਜਿਹੜਾ may ਹੈ ਇਹ ਵੱਖੋ ਵੱਖਰੇ ਕੰਟੈਕਸਟ ਦੇ ਵਿੱਚ ਆਪਾਂ ਵਰਤਦੇ ਹਾਂ। ਜਿਵੇਂ ਹੁਣੇ ਆਪਾਂ ਗੱਲ ਕੀਤੀ ਆ, ਪਰਮਿਸ਼ਨ ਵਾਸਤੇ ਵਰਤ ਲਿਆ, ਪੋਸੀਬਿਲਿਟੀ ਵਾਸਤੇ ਵਰਤਿਆ ਅਤੇ ਵਿਸ਼ ਵਾਸਤੇ ਵਰਤਿਆ। ਸੋ ਹੁਣ ਆਪਾਂ ਡਿਸਕਸ ਕਰਦੇ ਹਾਂ ਕਿ ਮਾਈਟ ਦੀ ਵਰਤੋਂ ਕਿੱਥੇ ਕਿੱਥੇ ਹੁੰਦੀ ਆ। ਜਿਸ ਤਰ੍ਹਾਂ ਆਪਾਂ may ਦੀ ਵਰਤੋਂ ਕਰਦੇ ਹਾਂ ਉਸੇ ਤਰ੍ਹਾਂ ਆਪਾਂ ਮਾਈਟ ਦੀ ਵਰਤੋਂ ਵੀ ਕਰਦੇ ਹਾਂ। ਪਰ ਮਾਈਟ ਦਾ ਜਿਹੜਾ ਮਤਲਬ ਹੈ ਉਹ ਵੱਖੋ ਵੱਖਰੇ ਕੰਟੈਕਸਟ ਦੇ ਵਿੱਚ ਹੈ। ਜੇਕਰ ਆਪਾਂ may ਨੂੰ ਦੇਖੀਏ ਪ੍ਰੈਜ਼ੈਂਟ ਰੂਪ ਦੇ ਵਿੱਚ ਤਾਂ ਮਾਈਟ ਜਿਹੜਾ ਹੈ ਉਹ ਉਹਦਾ ਪਾਸਟ ਵੀ ਬਣ ਜਾਂਦਾ ਹੈ। ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਉਸਨੇ ਕਿਹਾ ਕਿ ਉਹ ਜਾ ਸਕਦਾ ਸੀ। he said that he might go, ਉਸਨੇ ਕਿਹਾ ਉਹ ਜਾ ਸਕਦਾ ਸੀ। ਇੱਥੇ ਜਿਸ ਤਰ੍ਹਾਂ ਆਪਾਂ will ਦਾ ਪਾਸਟ would ਕੀਤਾ ਸੀਗਾ, can ਦਾ ਪਾਸਟ could ਹੈ, ਇਸੇ ਤਰ੍ਹਾਂ may ਦਾ ਪਾਸਟ ਜਿਹੜਾ ਹੈ ਉਹ might ਹੈ। he thought that he might help her, ਉਸਨੇ ਸੋਚਿਆ ਕਿ ਉਹ ਉਸਦੀ ਮਦਦ ਕਰ ਸਕਦਾ ਸੀ। ਸੋ ਇੱਥੇ ਜਿਹੜਾ might ਹੈ ਉਹ may ਦਾ ਪਾਸਟ ਰੂਪ ਹੈ, ਪਾਸਟ ਦੇ ਰੂਪ ਦੇ ਵਿੱਚ ਉਹ ਇੱਥੇ ਵਰਤੋਂ ਕੀਤੀ ਜਾ ਰਹੀ ਹੈ। ਇਹ ਜਿਹੜੀ ਆਪਣੀ ਆਪਾਂ ਨਰੇਸ਼ਨ ਕਰਦੇ ਹਾਂ, ਰਿਪੋਰਟਡ ਵਰਬ ਅਤੇ ਰਿਪੋਰਟਡ ਸਪੀਚ, ਉੱਥੇ ਇਸ ਦੀ ਵਰਤੋਂ ਮਾਈਟ ਦੇ ਰੂਪ 'ਚ ਹੋਈ ਹੈ। ਜਦੋਂ ਕਿਸੇ ਦੀ ਕਹੀ ਹੋਈ ਗੱਲ ਨੂੰ ਆਪਾਂ ਉਸੇ ਸ਼ਬਦਾਂ 'ਚ ਇੰਡਾਇਰੈਕਟ ਰੂਪ 'ਚ ਬਿਆਨ ਕਰਨਾ ਹੋਵੇ ਤਾਂ ਉੱਥੇ ਆਪਾਂ ਜਿਹੜਾ ਵਾ ਉਹ ਇੰਡਾਇਰੈਕਟ ਸਪੀਚ ਯੂਜ਼ ਕਰਦੇ ਹਾਂ। ਸੋ ਇੱਥੇ ਜਿਹੜਾ ਮਾਈਟ ਹੈ ਉਹ may ਦੇ ਥਾਂ 'ਤੇ ਵਰਤਿਆ ਗਿਆ ਹੈ, may ਦੇ ਪਾਸਟ ਦੇ ਰੂਪ ਦੇ ਵਿੱਚ। ਇਸ ਤੋਂ ਆਪਾਂ ਗੱਲ ਕਰਨੀ ਹੋਵੇ ਪੋਸੀਬਿਲਿਟੀ ਇਨ ਫਿਊਚਰ, ਕਿ ਭਵਿੱਖ ਦੇ ਵਿੱਚ ਕੋਈ ਚੀਜ਼ ਵਾਪਰਨ ਵਾਲੀ ਹੈ, ਆਪਾਂ ਉਸ ਦੇ ਬਾਰੇ ਪਹਿਲਾਂ ਦੱਸਣਾ ਹੋਵੇ ਤਾਂ ਉੱਥੇ ਵੀ ਆਪਾਂ ਮਾਈਟ ਦੀ ਵਰਤੋਂ ਕਰਦੇ ਹਾਂ ਕਿ ਸ਼ਾਇਦ, ਆਪਾਂ ਕਹਿੰਦੇ ਹਾਂ ਕਿ ਸ਼ਾਇਦ ਇਸ ਤਰ੍ਹਾਂ ਹੋ ਜਾਵੇ,
ਸ਼ਾਇਦ ਇਸ ਤਰ੍ਹਾਂ ਹੋਵੇ, ਉੱਥੇ ਵੀ ਆਪਾਂ ਮਾਈਟ ਦੀ ਵਰਤੋਂ ਕਰਦੇ ਹਾਂ। ਜਿਵੇਂ ਹੀ ਮਾਈਟ ਪਾਸ ਦਿਸ ਈਅਰ, ਪਹਿਲਾਂ ਉਹ ਕਦੇ ਪਾਸ ਨਹੀਂ ਹੋਇਆ, ਇਸ ਵਾਰ ਆਪਾਂ ਇੱਕ ਆਸ ਲਾ ਕੇ ਰੱਖੀ ਹੈ, ਅਸੀਂ ਇਹ ਸੋਚਿਆ ਹੈ ਆਪਣੇ ਮਨ ਦੇ ਵਿੱਚ ਕਿ ਸ਼ਾਇਦ ਇਸ ਵਾਰ ਉਹ ਪਾਸ ਹੋ ਜਾਵੇ। ਪਹਿਲਾਂ ਕਦੇ ਨਹੀਂ ਇਸ ਤਰ੍ਹਾਂ ਹੋਇਆ, ਇਹ ਪਹਿਲੀ ਵਾਰ ਹੀ ਹੋਏਗਾ ਜੇਕਰ ਉਹ ਪਾਸ ਹੋਏਗਾ। ਤੇ ਹੀ ਮਾਈਟ ਰੀਚ ਬਾਈ 4 PM, ਸ਼ਾਇਦ 4 ਵਜੇ ਨੂੰ ਉਹ ਆ ਜਾਵੇ ਜਾਂ 4 ਵਜੇ ਤੱਕ ਉਹ ਆ ਜਾਵੇ। ਘਰੋਂ ਕੋਈ ਇਨਸਾਨ ਤੁਰਿਆ ਹੈ, ਉਹ ਆ ਰਿਹਾ ਹੈ, ਸ਼ਾਇਦ 4 ਵਜੇ ਤੱਕ ਸਾਡੇ ਕੋਲ ਉਹ ਪਹੁੰਚ ਜਾਏਗਾ। ਇਹ ਸੰਭਾਵਨਾ ਹੈ, ਇੱਥੇ ਆਪਾਂ ਮਾਈਟ ਦੀ ਵਰਤੋਂ ਕੀਤੀ ਹੈ। ਉਸ ਤੋਂ ਬਾਅਦ ਆਪਾਂ ਪਰਮਿਸ਼ਨ ਕੋਈ ਕਿਸੇ ਕੋਲ ਲੈਣੀ ਹੈ, ਕੋਈ ਕਿਸੇ ਕੋਲ ਚੀਜ਼ ਲੈਣੀ ਹੈ, ਆਪਾਂ ਉਸ ਕੋਲੋਂ ਕੋਈ ਚੀਜ਼ ਮੰਗਦੇ ਹਾਂ, ਤਾਂ ਉੱਥੇ ਵੀ ਆਪਾਂ ਜਦੋਂ ਬਹੁਤ ਹੰਬਲ ਹੋ ਕੇ, ਬੜੇ ਨਿਮਰ ਹੋ ਕੇ, ਬੜਾ ਪੋਲਾਈਟਲੀ ਕਿਸੇ ਨੂੰ ਕੋਈ ਚੀਜ਼ ਪੁੱਛਦੇ ਹਾਂ ਕਿ ਕੀ ਮੈਂ ਇਹ ਲੈ ਲਵਾਂ ਜੀ, ਉੱਥੇ ਵੀ ਆਪਾਂ ਜਿਹੜਾ ਹੈ ਉਹ ਮਾਈਟ ਯੂਜ਼ ਕਰਦੇ ਹਾਂ। ਜਦੋਂ ਥੋੜ੍ਹਾ ਜਿਹਾ ਹੈਜ਼ੀਟੇਸ਼ਨ ਵੀ ਵਿੱਚ ਹੋਵੇ, ਝਿਜਕੀਏ ਵੀ ਆਪਾਂ ਕੋਈ ਕਿਸੇ ਨੂੰ ਗੱਲ ਕਹਿਣ ਲੱਗਿਆ, ਉੱਥੇ ਆਪਾਂ ਮਾਈਟ ਦੀ ਵਰਤੋਂ ਕਰਦੇ ਹਾਂ। ਜਿਸ ਤਰ੍ਹਾਂ ਮਾਈਟ ਆਈ ਯੂਜ਼ ਯੂਅਰ ਪੈਨ, ਕਿ ਕੀ ਮੈਂ ਤੁਹਾਡਾ ਪੈਨ ਵਰਤ ਸਕਦਾ ਜੀ। ਬੜਾ ਨਿਮਰਤਾ ਨਾਲ, ਬੜੀ ਪੋਲਾਈਟਲੀ ਆਪਾਂ ਕਿਸੇ ਨੂੰ ਪੁੱਛਿਆ ਕਿ ਕੀ ਮੈਂ ਤੁਹਾਡਾ ਪੈਨ ਵਰਤ ਸਕਦਾ ਜੀ, ਉੱਥੇ ਵੀ ਆਪਾਂ ਮਾਈਟ ਲਾਤਾ। ਯੂ ਮਾਈਟ ਡੂ ਮੀ ਅ ਫੇਵਰ, ਕਿ ਤੁਸੀਂ ਮੇਰੇ ਵਾਸਤੇ ਇੱਕ ਕੋਈ ਕੰਮ ਕਰ ਸਕਦੇ ਹੋ, ਮੇਰਾ ਇੱਕ ਫੇਵਰ ਕਰ ਸਕਦੇ ਹੋ, ਮੇਰੇ ਹੱਕ 'ਚ ਕੋਈ ਗੱਲ ਕਰ ਸਕਦੇ ਹੋ, ਉੱਥੇ ਵੀ ਜਿਹੜਾ ਹੈ ਆਪਾਂ ਮਾਈਟ ਦੀ ਵਰਤੋਂ ਕੀਤੀ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਮੇ ਦੀ ਅਤੇ ਮਾਈਟ ਦੀ ਜਿਹੜੀ ਵਰਤੋਂ ਹੈ ਉਸ ਦੇ ਬਾਰੇ ਆਪਾਂ ਕਾਫੀ ਕੁਝ ਜਾਣਿਆ ਕਿ ਇਹਦੀ ਵਰਤੋਂ ਕਿੱਥੇ ਕਿੱਥੇ ਹੋਣੀ ਹੈ ਮਾਡਲਸ ਦੇ ਰੂਪ ਦੇ ਵਿੱਚ। ਸੋ ਮੈਨੂੰ ਆਸ ਹੈ ਕਿ ਤੁਸੀਂ ਇਸ ਦੀ ਪ੍ਰੈਕਟਿਸ ਕਰੋਗੇ, ਕਿਉਂਕਿ ਪ੍ਰੈਕਟਿਸ ਆਪਾਂ ਜਿਵੇਂ ਹਰ ਵੀਡੀਓ 'ਚ ਗੱਲ ਕਰਦੇ ਹਾਂ ਕਿ ਪ੍ਰੈਕਟਿਸ ਜਿਹੜੀ ਹੈ ਉਹ ਬੜੀ ਇੱਕ ਵੰਡਰਫੁਲ ਚੀਜ਼ ਹੈ, ਜਿਹੜੀ ਸਾਨੂੰ ਨਵਾਂ ਸਿੱਖਣ ਵਾਸਤੇ ਸਾਡੇ ਅੰਦਰ ਇੱਕ ਜਜ਼ਬਾ ਭਰਦੀ ਹੈ, ਸਾਨੂੰ ਇਨਕਰੇਜ ਕਰਦੀ ਹੈ। ਸੋ ਪ੍ਰੈਕਟਿਸ ਕਰਦੇ ਰਹੋ। ਜਿੱਥੇ ਵੀ ਤੁਹਾਨੂੰ ਕੋਈ ਅੰਗਰੇਜ਼ੀ ਦੀ ਚੀਜ਼, ਕੋਈ ਅਖਬਾਰ, ਕੋਈ ਤੁਹਾਨੂੰ ਮੈਗਜ਼ੀਨ, ਕੋਈ ਤੁਹਾਨੂੰ ਕਿਤਾਬ ਮਿਲੇ, ਤੁਹਾਨੂੰ ਕਿਤੇ TV 'ਤੇ ਕੋਈ ਨਿਊਜ਼ ਸੁਣਨਾ ਪਵੇ, ਕੋਈ YouTube 'ਤੇ ਤੁਸੀਂ ਕੋਈ ਫਿਲਮ ਵੇਖਦੇ ਹੋ, ਕੁਛ ਵੀ ਵੇਖਦੇ ਹੋ, ਅਤੇ ਕੋਸ਼ਿਸ਼ ਕਰੋ ਕਿ ਉਹ ਅੰਗਰੇਜ਼ੀ ਦੇ ਵਿੱਚ ਹੋਵੇ। ਅੰਗਰੇਜ਼ੀ ਦੇ ਵਿੱਚ ਤੁਸੀਂ ਉਹਨੂੰ ਸੁਣਨ ਦੀ, ਸਮਝਣ ਦੀ ਕੋਸ਼ਿਸ਼ ਕਰੋ, ਕਿਉਂਕਿ ਜਦ ਤੱਕ ਆਪਾਂ ਸਮਝਾਂਗੇ ਨਹੀਂ ਤਦ ਤੱਕ ਆਪਾਂ ਨੂੰ ਇਹ ਚੀਜ਼ ਜਿਹੜੀ ਹੈ ਉਹ ਪਾਉਣੀ ਬੜੀ ਔਖੀ ਹੈ। ਸੋ ਆਈ request all of you to please listen, read, understand English. So thank you very much.